ਪਿਛਲੇ 4 ਦਿਨਾਂ ਤੋਂ ਪਿੰਡ ਕਾਂਗਰ ਆਇਆ ਦੇ ਇੱਕ ਝਗੜੇ ਦੇ ਮਾਮਲੇ 'ਚ ਮਠਾੜੂ ਕਲਾਂ ਦੇ ਸਰਪੰਚ ਕਾਂਤੀ ਮੋਹਨ ਦੁਆਰਾ ਇੱਕ ਧਰਨਾ ਲਾਇਆ ਗਿਆ ਜਿਸ 'ਚ ਉਹਨਾਂ ਨੇ ਮੰਗ ਕੀਤੀ ਕਿ ਇਸ ਝਗੜੇ ਦੇ ਸੰਬੰਧੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਜਿਸ ਦੇ ਚੱਲਦਿਆਂ ਪੁਲਿਸ ਨੇ 3 ਦੋਸ਼ੀਆਂ ਨੂੰ ਹਿਰਾਸਤ 'ਚ ਲੈਣ 'ਚ ਸਫਲਤਾ ਹਾਸਲ ਕੀਤੀ ਹੈ। ਵੀ ਕੰਪਲੀਟ ਨਹੀਂ ਹੈਗੀਆਂ ਧਰਾਵਾਂ ਜਿਹੜੀਆਂ ਉਹ ਚੈੱਕ 307 ਬਣਦੀ ਹੈ ਐਜ਼ ਪਰ ਜਿਹੜੀ ਆ ਸਾਡੇ ਮੁਤਾਬਕ ਜਿਹੜੀ ਐਜ਼ ਪਰ ਡਾਕਟਰ ਰਿਪੋਰਟ ਹੈਗੀ ਆ ਇੱਕ ਇਹਦੇ ਜਗ੍ਹਾ 307 ਬਾਕੀ ਆ। ਬਾਕੀ ਜਿਹੜੇ 3 ਹੋਰ ਦੋਸ਼ੀ ਰਹਿੰਦੇ ਆ ਮੇਨਾਂ ਦੇ ਨਾਲ ਜਿਨ੍ਹਾਂ ਨੇ ਪਿੰਡ ਕਾਂਗਰਾਈਆਂ ਵਾਲਿਆਂ ਨੇ ਇਹ ਕੰਮ ਕਰਾਇਆ ਸਾਰਾ ਉਹ 3 ਦੋਸ਼ੀ ਜਿਹੜੇ ਆ ਉਹ ਹਜੇ ਹੋਰ ਬਾਕੀ ਆ। ਜਦੋਂ ਉਹ 3 ਦੋਸ਼ੀ ਫੜ ਲਏ ਜਾਣਗੇ ਜਿਨ੍ਹਾਂ ਨੇ ਕਰਵਾਇਆ ਜਿਨ੍ਹਾਂ ਨੇ ਕੰਮ ਲੋਕਾਂ ਤੋਂ ਕਰਾਇਆ ਜਿਨ੍ਹਾਂ ਨੇ ਕੀਤਾ ਉਹਦੇ ਵਾਸਤੇ ਤਾਂ ਹਜੇ ਵਿਚਾਰਿਆ ਜਾ ਸਕਦਾ ਕਿ ਕੋਈ ਗੱਲ ਨਹੀਂ ਬਾਅਦ ਵਿੱਚ ਸਮਾਂ ਮੰਗਣਗੇ ਤਾਂ ਦੇ ਦਿਆਂਗੇ। ਪਰ ਜਿਹੜੇ ਅਸਲ ਦੋਸ਼ੀ ਆ ਉਹ ਕਿਸੇ ਹੋਰ ਪਾਸੇ ਨਾ ਇੱਦਾਂ ਦਾ ਕੋਈ ਹਮਲਾ ਕਰਾ ਸਕਣ ਇਸ ਕਰਕੇ ਮਤਲਬ ਉਹਨਾਂ ਨੂੰ ਕਿਸੇ ਹਾਲਤ 'ਚ ਵੀ ਬਖਸ਼ਿਆ ਨਹੀਂ ਜਾਊਗਾ। ਜਿਹੜੇ ਕਾਂਗਰਾਈਆਂ ਦੇ ਬਾਕੀ 3 ਪਿੰਡ ਨੇਗੇ ਆ ਜਿੰਨੀ ਦੇਰ ਉਹ ਨਹੀਂ ਫੜੇ ਜਾਂਦੇ ਉਹਨਾਂ ਦੇਰ ਜਿਹੜਾ ਆ ਇਹ ਧਰਨਾ ਜਿਹੜਾ ਆ ਉਹ ਸਮਾਪਤ ਨਹੀਂ ਕੀਤਾ। ਜਿਹਦੇ ਤਹਿਤ ਅਸੀਂ 306 ਨੰਬਰ FIR ਜਿਹੜੀ ਆ 27/8 ਨੂੰ ਦਰਜ ਰਜਿਸਟਰ ਕੀਤੀ ਸੀਗੀ। ਇਹਦੀ ਤਫਤੀਸ਼ ਦੇ ਦੌਰਾਨ ਹੀ ਅਸੀਂ ਇਹਦੇ ਵਿੱਚ 326 ਦਾ ਵਾਧਾ ਕੀਤਾ ਹੈਗਾ। ਉਸ ਤੋਂ ਬਾਅਦ 4 ਬੰਦੇ ਸਾਨੂੰ ਹੋਰ ਪਤਾ ਲੱਗਾ ਹੈਗਾ ਜਿਹੜੇ ਬੰਦਿਆਂ ਨੇ ਆ ਕੇ ਸੱਟਾਂ ਮਾਰੀਆਂ ਸੀਗੀਆਂ ਉਹ ਤਫਤੀਸ਼ ਵਿੱਚ ਆਏ ਸਾਡੀ। ਇਹਦੇ ਵਿੱਚ ਇੱਕ ਗੁਰਵਿੰਦਰ ਸੋਨੂੰ ਹੈਗਾ, ਉਹਦੇ ਵਿੱਚ ਦਲਜੀਤ ਹੈਗਾ ਜੀਤੀ ਜਿਹੜਾ ਗੁਰਵਿੰਦਰ ਸੋਨੂੰ ਹੈਗਾ ਇਹ ਆਪਣੇ ਟੰਡਵਾੜਾ ਪਿੰਡ ਦਾ ਹੈਗਾ ਅਤੇ ਦਲਜੀਤ ਜੀਤੀ ਜਿਹੜਾ ਹੈਗਾ ਉਹ ਚੀਮਾ ਕਲਾਂ ਦਾ ਹੈਗਾ। ਇੱਕ ਲੜਕਾ ਹੋਰ ਹੈ ਸੁੱਖਾ ਹੈਗਾ ਅਤੇ ਇੱਕ ਜਿੰਮੀ ਹੈਗਾ। ਇਹ ਜਿੰਮੀ ਜਿਹੜਾ ਹੈਗਾ ਇਹ ਮਸਾਣੀ ਪਿੰਡ ਦਾ ਹੈਗਾ। ਇਹਨਾਂ ਨੇ ਆ ਕੇ ਇਹ ਬੰਦਿਆਂ 'ਤੇ ਅਟੈਕ ਕੀਤਾ ਸੀਗਾ। ਇਹਦੇ ਵਿੱਚ ਅਸੀਂ 3 ਬੰਦੇ ਜਿਹੜੇ ਹੈਗੇ ਆ ਗੁਰਵਿੰਦਰ ਸੋਨੂੰ ਹੈਗਾ ਅਤੇ ਇੱਕ ਸੁੱਖਾ ਹੈਗਾ ਚੀਮਾ ਕਲਾਂ ਦਾ ਇਹ ਅਸੀਂ ਅਰੈਸਟ ਕੀਤੇ ਆ। ਸੁਖਵਿੰਦਰ ਜਿਹੜਾ ਹੈਗਾ ਉਹ ਕੰਗਰਾਈਆਂ ਦਾ ਹੈਗਾ। 3 ਬੰਦੇ ਇਹਦੇ ਵਿੱਚ ਅਰੈਸਟ।